जागरूक कहते रहे जागरूक आए हो जो धोंदे होना दी गल बाद प्रभदीप होनी सानू पंत प्रीत ने साढ़े इल्जाम लाया रसिया जा वड़े कामरेड होगा नास्तक होगा रूस जा वड़े है ना कुदरत नूं रब कहिंदे पूजा कराउंदे कहिंदे सप्पां दी पूजा नहीं दरख्तां दी पूजा कराउणी इह तां हिंदू धर्म नूं हिंदू धर्म मनणे वाले आ फिर साढ़े ते उह इल्जाम लाता है ना ते आर एस एस दा साढ़े ते इल्जाम उह तां शुरू तों लाउंदे आ राधा स्वामी ने बोलता होना कि हुण कहिंदा राधा स्वामी तो आया एको इन्हां कोल हले एक वीक पहला पतंदर दा दो वीक पहला सपनोजा नाल जोड़न डिया सी सानूं उदों कहिंदा तां सपनोजा कोल आई एक लैके यार गल सुनो मैं उदन गल करदा सी सतनाम सिंह जी भड़के नूं तुहाडे ते किसी ने सवाल उठाता गल तुसी ना कोई हिंदी दी लाइन लिख लो उहदे थल्ले पंजाबी दी लिख लो ਉਹੀ ਗ੍ਰੈਮਰ ਆ ਉਹੀ ਬਣਤਰ ਆ ਸਾਰਾ ਕੁਛ ਉਹੀ ਆ ਯਾ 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 ਅੱਧੇ ਅੱਧੇ ਸ਼ਬਦ ਵੀ ਉਹੀ ਹੁਣੇ ਆ ਵਿੱਚੋਂ ਮਿਲ ਜਾ ਬਹੁਤ ਮਿਲ ਜਾਂਦੇ ਹਾਂ ਲਿਪੀ ਦਾ ਹੀ ਫਰਕ ਆ ਯਾ ਠੀਕ ਆ ਇਸ ਕਰਕੇ ਇਦਾਂ ਸੇਮ ਸੇਮ ਜਿਹੜਾ ਕਰਨ ਵਾਲਾ ਕੰਮ ਆ ਨਾ ਇਦਾਂ ਜਾਂ ਤਾਂ ਇੱਕ ਦੇਖੋ ਇਹ ਦੋਵੇਂ ਪਾਸਿਆਂ ਨੂੰ ਸੇਮ ਸੇਮ ਕਰਦੇ ਆ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਵੀ ਦਾੜੀ ਰੱਖੀ ਹੋਈ ਆ ਗੁਰੂ ਨਾਨਕ ਦੇਵ ਜੀ ਨੇ ਵੀ ਰੱਖੀ ਹੋਈ ਸੀ ਅਸੀਂ ਵੀ ਪੱਗ ਬੰਨੀ ਹੋਈ ਉਹਨਾਂ ਨੇ ਵੀ ਬੰਨੀ ਹੋਈ ਸੀ राधा स्वामी भी इदां दा तर्क करदे इह वी इदां दा तर्क करदे कामरेड भी इदां इह इह सेम सेम उहनां नाल हो गया जानी हां सानूं उहनां नाल आपता ठीक है जदके दोवें पासिआं नूं इदां सेम सेम नहीं हो सकदे तुसीं नहीं ठीक है ये तो इदा है जो ना इदा बच्चे बच्चे पत्ते ते पत्ता ताश खेड लग पेंदे आ कई बार शीके दे उत्ते नौ नौ दा पत्ता सिट के भी इदा कही जांदे विआह देख सेम सेम आ पत्ते चक लैंदे आ देख लो हो गया सेम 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 जानी इधरों दूजे पासिओ कहिंदे इधरों देख तू जानी या ठीक है इदा ए चीज नहीं हैगी भई नाले उहदे नाल फर्क नहीं पैंदा जदों ना थोनू दूजे की कई गल दा ज्यादा फिक्र पैण लग पवे उदों समझ लो थोड़ा अपना तख्त हिल रहा है ठीक है असी देखो कदे भी असी जेड़ा बंदा ना सब तो बहुत हेठले पद्धर की गल करदा होवे उहदे बारे नहीं सानू कदे भी फिक्र पिया असी जो गल करी दी जो प्रोफेसर दर्शन सिंह आ कोई विद्वान आ कोई स्कॉलर आ गुरदत्त सिंह ढिल्लों आ गुरतेज हुणी आ दलगीर आ जिहड़े बंदे ने किताबां लिखियां ग्रंथ लिख दित्ते आ डैडी हुण भिंडरांवाला आ संतोख सिंह आ बाबा दीप सिंह दी गल हुई आ मतलब उन्हां बारे गल हुई आ जदों भी कीती मतलब मनौतां जिहड़ियां आ उह की मन्निया जा रहा आ उहदे नाल गुरु ग्रंथ साहिब नूं सट कित्थे लग रही आ उह गल असीं कीती आ असीं कदे भी किसे दे प्लेटफॉर्म ते जाके उदों आपां भी गल करदे सी मैं कहिंदा सी वी नहीं सानूं उहनां दे प्लेटफॉर्म ते जाके नहीं गल करनी चाहीदी जो मर्जी भावें विचार होवे जो मर्जी होवे उहदे नाल इक अहसास हुंदा सुनने वाले नूं किते ना किते उहदे दिमाग च इह गल जांदी आ कि इह फ्रस्ट्रेट हो गया इन्हां नूं लगदा कि साडी मनौत मन्नी नहीं जा रही हुण इह दूजे नूं मनाउणा चाहुंदे जदके साडा इदां दा कोई इरादा नहीं किसे नूं मनाउणे दा आहो कदे भी नहीं कहा मैं तां हैरान आ भई तुसीं देखो आ विच तुहाडे गल भी चलदी चलदी ते दिमाग च आउंदी सीगी भई जिन्हां दे मतलब केड़ियां मनौतां होंगे आप उन्हां दे गुरद्वारे दे विचों
ਸਾਰੀਆਂ ਹੀ ਗੁਰੂ ਗ੍ਰੰਥ ਸਾਹਿਬ ਦੇ ਵਿਰੁੱਧ ਚ ਗੱਲਾਂ ਨਿਕਲੀਆਂ ਹੈ ਇੱਥੇ ਬੰਟੀ ਵਾਲੇ ਗੁਰਦੁਆਰੇ ਆਪੇ ਹੀ ਮੰਨੇ ਉਹ ਤੁਸੀਂ ਤਾਂ ਨੀ ਇਲਜ਼ਾਮ ਲਾਇਆ ਨਾ ਕੋਈ ਖੁਦ ਹੀ ਮੰਨ ਗਏ ਨਾ ਜਦੋਂ ਪਾਠ ਗਏ ਖੁਦ ਹੀ ਮੰਨ ਗਿਆ ਸਾਰਾ ਕੁਛ ਆਪ ਹੀ ਪਰ ਤੁਹਾਡੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਚੱਕੇ ਤੁਸੀਂ ਪੂਰੀ ਅਕਾਲ ਤਖ਼ਤ ਦੀ ਰਹਿਤ ਮਰਯਾਦਾ ਨੂੰ ਮੰਨ ਰਹੇ ਹਾਂ ਗੁਰਦੁਆਰੇ ਤੁਸੀਂ ਭਾਵੇਂ ਜਿੱਦਾਂ ਮਰਜ਼ੀ ਰੇਡੀਓ ਤੇ ਬੋਲਦੇ ਕਦੇ ਕਦੇ ਮੈਨੂੰ ਮੈਨੂੰ ਲੱਗਦਾ ਵੀ ਸਾਰਾ ਕੁਛ ਉਹ ਪੜਦੇ ਉਹੀ ਕਰਦੇ ਜੋ ਅਕਾਲ ਤਖ਼ਤ ਤੇ ਉਹਨਾਂ ਨੂੰ ਉਹ ਵੀ ਪਸੰਦ ਨਹੀਂ ਆਈ ਨਹੀਂ ਬਸ ਉਹ ਉਹ ਜਿਹੜੀ ਅੰਦਰਲੀ ਫਰਸਟ੍ਰੇਸ਼ਨ ਹੈ ਨਾ ਤੁਹਾਡੀ ਉਹ ਕਿਉਂਕਿ ਗੱਲ ਜੇ ਤੁਸੀਂ ਵਾਕਿਆ ਹੀ ਕਿਸੇ ਵੱਡੇ ਦੀ ਗੱਲ ਕਰ ਰਹੇ ਹੋ ਨਾ ਕਿਸੇ ਦਾ ਮਾਣ ਵਧਾਉਣ ਦੀ ਗੱਲ ਕਰ ਰਹੇ ਹਾਂ ਤੇ ਤੁਹਾਨੂੰ ਤਕਲੀਫ ਨਹੀਂ ਹੋਣੀ ਚਾਹੀਦੀ ਇਸ ਗੱਲੋਂ ਕਿਉਂਕਿ ਤੁਸੀਂ ਉਸ ਜਿਹਦੀ ਗੱਲ ਵੱਡੀ ਕਰਨੀ ਚਾਹੁੰਦੇ ਨਾ ਜਿਹਦੀ ਵਡਿਆਈ ਕਰ ਰਹੇ ਤੁਸੀਂ ਉਹਦੇ ਨਾਲੋਂ ਵੱਡੇ ਨਹੀਂ ਹੈਗੇ ਉਹ ਗੱਲ ਤੁਹਾਡੀ ਨਹੀਂ ਹੈਗੀ ਅਸਲ ਚ ਉਸ ਵੇਲੇ ਤੁਹਾਨੂੰ ਤਕਲੀਫ ਨਹੀਂ ਹੋਣੀ ਚਾਹੀਦੀ ਇਸ ਗੱਲ ਦੀ ਪੇ ਗੱਲ ਕਿਉਂਕਿ ਨਾ ਮੰਨੀ ਗਈ ਤਾਂ ਕੀ ਆ ਪਰ ਜੇ ਅਗਲੇ ਨੂੰ ਸਾਡੀ ਗੱਲ ਪਸੰਦ ਨਹੀਂ ਹੈਗੀ ਆਪਣੇ ਪਲੇਟਫਾਰਮ ਤੋਂ ਦੱਸ ਦੇਵੇ ਉਹ ਕਹਿ ਦੇਵੇ ਹਾਂ ਹੁਣ ਹੈਰਾਨੀ ਇਸ ਗੱਲ ਦੀ ਆ ਜਿਹੜੇ ਬੰਦੇ ਸਾਡਾ ਵਿਰੋਧ ਕਰਦੇ ਆ ਉਹਨਾਂ ਚੋਂ ਕੋਈ ਵੀ ਬੰਦਾ ਇਹ ਨਹੀਂ ਕਹਿ ਰਿਹਾ ਕਿ ਰੇਡੀਓ ਵਾਲਿਆਂ ਨੇ ਆਹ ਗੱਲ ਕਹੀ ਆ ਇਹ ਠੀਕ ਨਹੀਂ ਹੈਗੀ ਇਹਦੇ ਬਰਾਬਰ ਆਹ ਠੀਕ ਆ ਇਹ ਨਹੀਂ ਕਹਿ ਰਹੇ ਉਹ ਉਹਨਾਂ ਦਾ ਸਾਰਾ ਜ਼ੋਰ ਇਹ ਕਹਿਣ ਤੇ ਲੱਗਾ ਵੀ ਜਿਹੜੀ ਰੇਡੀਓ ਵਾਲਿਆਂ ਨੇ ਗੱਲ ਕਹੀ ਉਹ ਠੀਕ ਨਹੀਂ ਹੈਗੀ ਉਹ ਗਲਤ ਆ ਉਹ ਨਹੀਂ ਠੀਕ ਇਹ ਨਹੀਂ ਦੱਸਦੇ ਠੀਕ ਕੀ ਆ ਆਪਣੀ ਜੇ ਉਹਦੇ ਬਰਾਬਰ ਆਪਣੀ ਠੀਕ ਦੱਸ ਦਿਓ ਤੁਸੀਂ ਤੁਸੀਂ ਕਹਿ ਦਿਓ ਕਿ ਭਾਈ ਇਹਨਾਂ ਕਾਰਨਾਂ ਕਰਕੇ ਆਹ ਗੱਲ ਠੀਕ ਆ ਜਾਣੀ ਜਿਹਦੀ ਗੱਲ ਠੀਕ ਆ ਭਾਈ ਉਹਨੂੰ ਤਾਂ ਭਰੋਸਾ ਆ ਠੀਕ ਹੈ ਜੇ ਤੁਹਾਨੂੰ ਕੋ ਕਹਿ ਦੇਵੇ ਹਾਂਜੀ ਸਤਨਾਮ ਸਿੰਘ ਜਿਹੜਾ ਤੇਰੇ ਘਰ ਦੇ ਬਾਹਰ ਟਰੱਕ ਖੜਾ ਹੈ ਨਾ ਇਹ ਹੈਗਾ ਮਿੰਦਰ ਸਿੰਘ ਦਾ ਸਵੇਰੇ ਇਹਨੂੰ ਹੱਥ ਨਾ ਲਾਈ ਕੀ ਤੁਸੀਂ ਦੌੜੂ ਭੱਜੂਗੇ ਕਿਤੇ ਨੂੰ ਉਸ ਵੇਲੇ ਤੁਹਾਡੇ ਕੋਲ ਉਹਦੀ ਰਜਿਸਟ੍ਰੇਸ਼ਨ ਆ ਕੋਲ ਪੇਪਰ ਆ ਸਾਰਾ ਕੁਛ ਤੁਹਾਡੇ ਕੋਲ ਆ ਤੁਹਾਨੂੰ ਕੀ ਲੋੜ ਆ ਭੱਜਣ ਦੀ ਹਾਂ ਤੁਸੀਂ ਸਟਾਰਟ ਕਰਨਾ ਚਲਾਉਣਾ ਜੇ ਦਸ ਬੰਦੇ ਮੰਨ ਲਓ ਚਾਰ ਬੰਦੇ ਆ ਜਾਣ ਉਹ ਕਹਿਣ ਸਾਡਾ ਤੁਸੀਂ ਸਹਿਜ ਨਾਲ ਪੁਲਿਸ ਨੂੰ ਫੋਨ ਕਰ ਦੇਣਾ ਮਤਲਬ ਕਲੇਮ ਉਹਨਾਂ ਨੂੰ ਕਰਨਾ ਪੈਣਾ ਆ ਤੁਹਾਨੂੰ ਨਹੀਂ ਇਸ ਗੱਲ ਦਾ ਫਿਕਰ ਪੈਣਾ ਚਾਹੀਦਾ ਤੇ ਭਾਈ ਮੈਨੂੰ ਬੰਦੇ ਦਾ ਫੋਨ ਆਇਆ ਮੈਨੂੰ ਕਹੀ ਜਾਂਦਾ ਮਹਿੰਦਰ ਸਿੰਘ ਦਾ ਟਰੱਕ ਆ ਇਹ ਜੇ ਕਿਤੇ ਹੋਵੇ ਵੀ ਕਿਤੇ ਸ਼ਿਕਾਇਤ ਕਰਕੇ ਦੇਖ ਲਓ ਨੀ ਸੁਣਨੀ ਨੀ ਕੋਈ ਨੀ ਕਹਿਣਾ ਏਦਾਂ ਵੀ ਫੋਨ ਆਉਂਦੇ ਆਰਾਮ ਨਾਲ ਬੈਠਾ ਰਹੇ ਆਹੋ ਜੇ ਮਤਲਬ ਉਹ ਫੋਨ ਕਰੀ ਵੀ ਜਾਵੇ ਉਹਦਾ ਫਰਕ ਕੀ ਪੈਣਾ ਕਹਿਣਾ ਉਹਨੂੰ ਕਹੋਗੇ ਵੀ ਰਾਵਾ ਤੂੰ ਠੀਕ ਆ ਤੂੰ ਪੈ ਜਾ ਮੈਨੂੰ ਪਤਾ ਮੈਂ ਦੇਖ ਲਾ ਤੁਹਾਨੂੰ ਪਤਾ ਹੁਣ ਜੇ ਇਹਨਾਂ ਨੂੰ ਵਾਕਿਆ ਫਿਕਰ ਇਹਨਾਂ ਨੂੰ ਪਤਾ ਹੋਵੇ ਵੀ ਜੋ ਅਸੀਂ ਸਹੀ ਆ ਸਿਡਨੀ ਚ ਬੈਠਾ ਸਿਡਨੀ ਚ ਅਖੰਡ ਕੀਰਤਨੀਆਂ ਦਾ ਬਹੁਤ ਵੱਡਾ ਗਰੁੱਪ ਜਾ ਕੇ ਗੁਰਦੁਆਰੇ ਧਰਨਾ ਲਾਉਣ ਲੱਗਾ ਆ ਉਹ ਉੱਥੇ ਰੌਲਾ ਪਾਈ ਜਾਂਦੇ ਆ ਵੀ ਮਰਿਆਦਾ ਮਤਲਬ ਪਹਿਲਾਂ ਹੋਰ ਤਰ੍ਹਾਂ ਦੀ ਉਹਨੇ ਅਕਾਲ ਕਮੇਟੀ ਆਈ ਉਹਨੇ ਅਕਾਲ ਤਖ਼ਤ ਵਾਲੀ ਮਰਿਆਦਾ ਉੱਥੇ ਲਾਗੂ ਕਰ ਦਿੱਤੀ ਉਹ ਹੁਣ ਟਕਸਾਲੀ ਖੰਡ ਕੀਤੀ ਤੁਹਾਨੂੰ ਫਿਕਰ ਪਿਆ ਅਸੀਂ ਛੁਪਈ ਬੜੀ ਪੜ੍ਹਦੇ ਸੀ ਰਹਿਣਾ ਸਾਹਿਬ ਵੱਡੀ ਪੜ੍ਹਦੇ ਸੀ ਦੁਖਦਾਰੂ ਤੋਂ ਠੀਕ ਹੈ ਉਹ ਜਿੱਦਾਂ ਕਹਿੰਦੇ ਸੰਗਤ ਸੇਵਾ ਕਰਦੀ ਆ ਸੰਗਤ ਹੁਣ ਜਾਣੀ ਗੁਰਦੁਆਰੇ ਜਾ ਕੇ ਆਪਣੀ ਮਰਜ਼ੀ ਨਾਲ ਥੋੜੇ ਘੰਟੇ ਬਿਤਾ ਕੇ ਉਹ ਬੰਦਾ ਪ੍ਰਬੰਧ ਦਾ ਦਾਅਵੇਦਾਰ ਹੋ ਜਾਂਦਾ ਵੀ ਕਿਉਂਕਿ ਮੈਂ ਇੱਥੇ ਆਉਣਾ ਹੁਣ ਤੁਸੀਂ ਇੱਥੇ ਬਦਲ ਨਹੀਂ ਸਕਦੇ ਕੁਛ ਵੀ ਜੋ ਸਾਡਾ ਆ ਜੋ ਅਸੀਂ ਕਹਿੰਦੇ ਆ ਉਹ ਗੁਰੂ ਵਾਲਾ ਆ ਉਹ ਗੁਰੂ ਸਾਹਿਬ ਤੋਂ ਚੱਲਿਆ ਤੁਸੀਂ ਜੋ ਕਹਿੰਦੇ ਆ ਉਹ ਉਹ ਗਲਤ ਆ ਬਸ ਉਹੀ ਤਾਂ ਗੱਲ ਹੈ ਨਾ ਗੁਰੂ ਅਸਲ ਵਿੱਚ ਆਪ ਬਣ ਜਾਂਦੇ ਆ ਉਹਦਾ ਉਹ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਵਰਤਦੇ ਆ ਬਸ ਜਦੋਂ ਕੋ ਸਵਾਲ ਪੁੱਛਦਾ ਨਾ ਜਿਹੜੀ ਤੁਸੀਂ ਗੱਲ ਕਹਿੰਦੇ ਫਿਰ ਇਹ ਪੰਕਤੀ ਦੇ ਕਿੰਨਾ ਅਰਥ ਕਰੂੰਗੇ
ਹੁਣ ਜਦੋਂ ਇਹਨੂੰ ਵੀ ਪੁੱਛਿਆ ਵੀ ਜਿਹੜੀ ਉਹ ਮ੍ਰਿਤਕ ਕਹੀਏ ਨਾਨਕਾ ਪ੍ਰੀਤ ਨਹੀਂ ਭਗਵੰਤ, ਮੈਂ ਕਿਹਾ ਬਾਕੀ ਤਾਂ ਸਾਰਾ ਕੁਛ ਠੀਕ ਆ, ਇੱਕ ਸ਼ਬਦ ਆ ਜੇ ਤੇ ਮਸਲਾ ਅੜਦਾ ਆ, ਉਹ ਹੈਗਾ ਭਗਵੰਤ। ਉਹਦੀ ਪ੍ਰੋਬਲਮ ਆ ਹਾਂ, ਉਹ ਤੇਰੇ ਕੰਨਾਂ ਚ ਇਹ ਗੱਲ ਪਾ ਦਿੱਤੀ ਗਈ ਆ ਵੀ ਇੱਕ ਸੁਪਰੀਮ ਪਾਵਰ ਹੈਗੀ ਆ। ਹੁਣ ਇਦਾਂ ਹੀ ਉਹ ਜਿਹੜਾ ਭਗਵੰਤ ਸ਼ਬਦ ਆ, ਜਦੋਂ ਉਹਦੀ ਗੱਲ ਆਉਣੀ ਆ, ਅਖੰਡ ਕੀਰਤਨੀ ਜਥੇ ਵਾਲੇ ਕਹਿੰਦੇ ਆ ਵੀ ਉਹ ਭਗਵੰਤ ਹੈਗਾ ਵਾਹਿਗੁਰੂ, ਉਹਦੇ ਨਾਲ ਪ੍ਰੀਤ ਦਾ ਮਤਲਬ ਆ ਵਾਹਿਗੁਰੂ ਵਾਹਿਗੁਰੂ ਕਰਨਾ। ਨਹੀਂ ਨਹੀਂ ਉਹ ਕਹਿੰਦੇ ਭਗਵੰਤ ਵਾਹਿਗੁਰੂ ਇੱਕ ਤੁਰਲਾ ਵੀ ਕੱਢਦਾ ਕਹਿੰਦੇ ਉੱਪਰ ਨੂੰ ਇੱਕ ਉਹ ਹੁਣ ਜਦੋਂ ਉਹ ਅਖੰਡ ਕੀਰਤਨੀ ਜਥੇ ਦੀ ਉਹਦਾ ਕੀਰਤਨ ਚੱਲਦਾ ਹੁੰਦਾ ਰੈਣਸ ਭਾਈ, ਜਿੱਥੇ ਇਹ ਸ਼ਬਦ ਜੇ ਇਹ ਪੰਕਤੀ ਆ ਜਾਵੇ ਉਹਨਾਂ ਦੀ, ਉਹਨੇ ਫਿਰ ਇੱਦਾਂ ਪੜ੍ਹਨੀ ਆ ਵੀ ਮ੍ਰਿਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ, ਜੇ ਪ੍ਰੀਤ ਨਹੀਂ ਭਗਵੰਤ, ਜੇ ਪ੍ਰੀਤ ਨਹੀਂ ਭਗਵੰਤ, ਵਾਹਿਗੁਰੂ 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 ਏਦਾਂ। ਫਿਰ ਉਹ ਪ੍ਰੀਤ ਦੇ ਹੋਰ ਸ਼ਬਦ ਲੈ ਆਉਣੇ ਆ, ਇੱਦਾਂ ਹੀ ਜਿੱਥੇ ਨਾਮ ਸ਼ਬਦ ਆ ਗਿਆ, ਜਿੱਥੇ ਧਿਆਉਣ ਦੀ ਸ਼ਬਦ ਹੋਰ ਆ ਜਾਣੇ, ਜਿੱਥੇ ਸੁਰਤ ਵਿੱਚ ਵੀ ਹੋਰ ਹੀ ਆਉਣਾ ਭਾਜੀ। ਜਦੋਂ ਭਗਵੰਤ ਦਾ ਨਾਮ ਆਣਾ ਆ ਉਹਨੇ ਜੇ ਕਿਤੇ ਅੱਲਾ ਵਾਲਿਆਂ ਨੇ ਉਹਨਾਂ ਦੀ ਸੁਰਤ ਚ ਮੱਕਾ ਮੱਕਾ ਆ ਜਾਣਾ, ਮੋਹਰੇ ਮੱਕੇ ਬੈਠਾ ਆ, ਜਿਹੜੇ ਸਾਡੇ ਵਾਲੇ ਆ ਉਹਨੇ ਦਰਬਾਰ ਸਾਹਿਬ ਮੋਹਰੇ ਆ ਜਾਣਾ, ਉਹਨੇ ਉਹਨਾਂ ਦੇ ਉੱਤੇ ਬੈਠਾ ਆ ਸੁਰਤ, ਉਹ ਭਗਵੰਤ ਉਹਦੇ ਨਾਲ ਨੀ ਪ੍ਰੋਬਲਮ, ਉਹ ਜਿੱਦਾਂ ਕਹਿੰਦੇ ਹੁੰਦੇ ਨਾ ਉਂਗਲੀ ਉਹਨਾਂ ਦੀ ਉਂਗਲੀ ਚ ਦਰਦ ਆ, ਉਹ ਭਗਵੰਤ ਚ ਨੀ ਪ੍ਰੋਬਲਮ, ਸਾਡੇ ਦਿਮਾਗ ਚ ਪ੍ਰੋਬਲਮ ਆ। ਨਹੀਂ ਬਸ ਉਹ ਚੀਜ਼ ਸੰਗਤੀ ਚ ਨੀ ਪ੍ਰੋਬਲਮ ਜਿਹੜੀ ਹੁਣ ਜਿੱਦਾਂ ਨਾਨਕ ਸਰੀਏ ਮੰਨਦੇ ਆ, ਜਿੱਦਾਂ ਉਹ ਜਦੋਂ ਉੱਥੇ ਇੱਕ ਦੀ ਗੱਲ ਆਉਂਦੀ ਆ ਉਹ ਉਹਨਾਂ ਦਾ ਧਿਆਨ ਉੱਥੇ ਚੱਲ ਜਾਂਦਾ ਹਨਾ। ਹੁਣ ਦੇਖੋ ਰਾਮ ਦੀ ਗੱਲ, ਜਿਹੜੇ ਹਿੰਦੂ ਆ ਉਹ ਕਹੀ ਜਾਂਦੇ 500 ਪਤਾ ਨੀ 30 ਵਾਰੀ ਰਾਮ ਸ਼ਬਦ ਆਇਆ ਜੀ ਭਗਵਾਨ ਰਾਮ। ਉਹ ਜਿੱਦਾਂ ਇਹ ਬੰਦਾ ਤਜਿੰਦਰ ਕਹਿੰਦੇ ਸੀਗਾ ਰਾਮ ਦੀ ਗੱਲ ਛੱਡੋ, ਕਹਿੰਦਾ ਉਹਨਾਂ ਤਾਂ ਮੰਨਦੇ ਨੀ ਪਤੰਦਰ, ਉਹਨਾਂ ਦੀ ਛੱਡ ਦੋ ਤੁਸੀਂ ਕਹਿ ਦਿੱਤਾ ਇੰਨੇ ਮੰਨਣ ਵਾਲੇ ਆ, ਇਹੀ ਤਾਂ ਭਾਜੀ ਕਹਿੰਦੇ ਬਸ ਜਦੋਂ ਤੁਹਾਨੂੰ ਆਪਣੇ ਤੇ ਆਦੀ ਹੈ ਤੁਸੀਂ ਕਹਿੰਦੇ ਨਹੀਂ ਉਹ ਮੰਨਣੇ ਵਾਲੇ ਆ ਲੋਕ। ਬਸ ਉਹ ਹੁਣ ਸਾਡਾ ਮੰਨਣਾ ਇਹ ਆ ਵੀ ਗੁਰੂ ਸਾਹਿਬ ਨੇ ਜਦੋਂ ਉਸ ਵੇਲੇ ਗੱਲ ਅੱਲਾ ਦੀ ਗੱਲ ਆਉਂਦੀ ਸੀ ਜਾਂ ਰਾਮ ਦੀ ਗੱਲ ਆਉਂਦੀ ਸੀ, ਬ੍ਰਹਮਾ ਵਿਸ਼ਨੂੰ ਸ਼ਿਵ ਦੀ ਗੱਲ ਆਉਂਦੀ ਸੀ, ਉਹਨੂੰ ਗੁਰੂ ਸਾਹਿਬ ਕਹਿੰਦੇ ਸੀ ਵੀ ਇੱਦਾਂ ਨਹੀਂ ਹੋ ਸਕਦੀ, ਜਿਹੜੀਆਂ ਮਨੌਤਾਂ ਤੁਸੀਂ ਬਣਾ ਕੇ ਬੈਠੇ ਆ ਸ੍ਰਿਸ਼ਟੀ ਨੂੰ ਸਾਜਣ ਵਾਲੇ ਇਹ ਨਹੀਂ ਹੈਗੇ, ਇਹ ਕਰਤੇ ਨਹੀਂ ਹੈਗੇ। ਹੁਣ ਸਾਡੇ ਵਾਲਿਆਂ ਨੇ ਉਹਨਾਂ ਵਰਗਾ ਹੀ ਇੱਕ ਆਪਣਾ ਘੜ ਲਿਆ, ਬਸ ਗੱਲ ਤਾਂ ਇੰਨੀ ਆ। ਕੋਈ ਨੀ ਪੰਕਤੀਆਂ ਦੇ ਵੀ ਕਰ ਲੈਣਗੇ, ਪੰਕਤੀਆਂ ਦੇ ਵੀ ਕਿਹੜੀ ਸਰਕਾਰ ਨਹੀਂ ਹੋਣੇ ਸਾਨੂੰ ਤਾਂ ਸਾਡੂ ਮੈਨੂੰ ਤਾਂ ਭਾਜੀ ਬਹੁਤ ਇੰਨਾ ਕਿਤੇ ਇੱਕ ਵੀ ਕਨਫਿਊਜ਼, ਜਦੋਂ ਇੱਕ ਦੀ ਇੱਕ ਇੱਕ ਪਹਿਲਾਂ ਸ਼ੁਰੂ ਚੱਕਰ ਇੱਕ ਹੈ ਨਾ ਬਸ ਉੱਥੇ ਖੜ ਜਾ ਭਾਜੀ, ਕੋਈ ਕਨਫਿਊਜ਼ਨ, ਕੋਈ ਭਗਵੰਤ ਆ ਜਾਵੇ, ਕੋਈ ਬ੍ਰਹਮਾ ਆ ਜਾਵੇ, ਕੋਈ ਕਰਤਾ ਆ ਜਾਵੇ, ਮੈਂ ਤਾਂ ਕਾਂਟਾ ਮਾਰ ਦਿੰਦਾ ਉਹਨਾਂ ਵੀ ਇਹ ਉੱਥੇ ਉਹ ਪਿਆ ਸਾਡਾ ਪਹਿਲਾਂ ਇੱਕ ਆ, ਇਹ ਸਾਡੇ ਕਾਂਟੇ ਹੀ ਆ, ਇਹ ਕਾਂਟੇ ਮਾਰਿਓ ਆ, ਕੁਛ ਨੀ ਭਾਜੀ ਰੱਬ ਆ ਉਹਦੇ ਵਿਚ ਸਾਰਾ।